ले ओ आ गई औत किसे थां दी कित्थों साडे पल्ले पैगी चंद्रे दिन दी जम्मी। ना चाची की सोचा अपने फौजी दा बे पालिया ऐत की मैं गल कर ही लेनी है मुंडे नाल दूजे ब्याह दी। आहो बेबे नबेड़ परे एवे रोज रोज दे सीढ़ी स्यापे नालो। हैं चाची दूजा ब्याह? बे पालिया मैं केड़ा सोचा सी ब्याह दिन देखने पैने है। वे जे ए काल जोगन चंगी हुंदी ते मैनू द्वारे हूला फक्कन दी की लोड़ सी, नाले मैं केड़ा चानू कर दी, मैं ता आपदे पुत दी कोलास्ते ही करना। फेरी चाची नचन गे गुजरे। कोई ना बेबे कर दे कोई हल, तू बड़ी काली ना करया कर बेबे। ओ गजरो कोई शर्म करो शर्म, उस रब तो डरो, सियाने कहिंदे है रब दे कहर तो ते सप दे जहर तो कोई नहीं बच सकदा। तू चुप कर सूबेदारा, तू आपदी सूबेदारी ना बिच कोट्या कर। चाची तैथो चाचा बड़ा चलदा, कहिंदा हुंदा तेरी चाची तो बाली गब्बे सवा दी आ। टुट पैना ना होवे तां अपना फौजी भाई है। ओ हाँ भाई हाँ। ओ की हाल है शेरो भाई? सत श्री अकाल। सत श्री अकाल। ओ ठीक ठाक? ओ ठीक हां भाई। ओ हाँ भी फौजी है घर छड आई है। चल बैठ भाई अगे बैठ। आ रख लो भाई दा सामान अंदर आ जा। चल फिर। ओ होर फौजी यार अमरों में लेंदी भाई? ओ सारा कुछ लेके आया। ओ बस ठीक है फिर लाउने फौजी दे सिर सिर भाई। आ जा बह जा। ओ दब दे गड्डी भाई। होर कोई तैनू जे वे आके ले गया जट दा जे आउणा जग ते ना रह गया। सुल्फा शराब भीम रच गई हड्डा च, सुल्फा शराब भीम रच गई हड्डा च, रोग डोडियां दा पैड़ा असी ला लिया नी साले नशियां ने। ओ गुंदड शरीर मेरा खा लिया नी साले नशियां ने। ओ टल्ले तो ओ सूरत दी दी आखीर दी अल वेख डोरिया उड़दी है फुलकारी। ओ तेरे टल्ले तो ओ सूरत दी दी आखीर दी अल वेख डोरिया उड़दी है फुलकारी। और भी मुंडियो आओ चाह पानी। ना बस भाई धन्यवाद। मिलदे हाथ ने। चंगा भाई चंगा। चंगा भाई चंगा। चल ठीक है ओके। ओ किवें फौजिया? ले भी चलिया तीली लाउण। ओ की हाल ने? ओ ठीक है होर सुना किवें है? बस ठीक ठाक तू दस। ओ बढ़िया से ठीक है। ओ कृपा बाबे दी। ओ मारदा अठो अठ। ओ पूरे। ओ महीना बीह दिन छुट्टियां है कि फौजण रहेगी करमे जोगी। ओ की बकवास करदा ओए? ओ आपा तां गल सच्ची करी दी है, कौड़ी तां बई लगदी है फिर। ओ छड यार तेरे नाल फेर गल करदा। साडे चट्टे तां दरख्त नहीं हरे होंगे फौजिया, और तू तो चीजी की है। की हाल है फौजी साहब? बढ़िया बढ़िया। ले चाची ओ आ गया अपना फौजी। ओ बड़ी लम्मी उम्र आ फौजिया तेरी, तेनू ही चेते कर दे सी। लिया फड़ा आपदा पिट्ठू जा। रहन दे रहन दे भाई। लिया फड़ा यार मैं तेरी कितने रंभ कर दा। पैरी पहना बेबे। जी आंदा रे पुत। और बेबे सेहत ठीक आ? ठीक है पुत। पैरी पहना बापू जी। ओ आ भी पुत्रा
सीने ठंड पा दे। सत श्री अकाल भैन मेरी, सत श्री अकाल बड़े भाई, और की हाल है तेरा? ठीक है छोटे वीर, और सारे ठीक ठाक ने? वीरे मेरे वास्ते की लेके आयो? पहला चाह पानी दा पियाओ मेरे पुत्त नु। ठीक है मां, मैं लेके आई। हां वी शेरा, सफर किवें रिया? बहुत बढ़िया रिया जी। गुड गुड, सब लई लेके आया। ले बेबे तेरे लई। क्या बात है। लो बापू जी, ले भाई आ तेरे लिए। ना भौजगा तोड़ गया यारी, साडे वास्ते कुछ भी नहीं, तेरे वास्ते दा स्पेशल ले आया। आ कीती ना साडे दिल दी, हथने लावांगे महफल खेत। और सुना? ठीक है वीरे, तुसी सुनाओ ठीक हो? ले तेरे लिए सूट मेरे वास्ते। की गल है मेरी सरकार, साडे तो नाराज हो जनाब? की गुस्ताखी होगी मेरे तो जाने मेरी ए? एवें झूठा मूठा प्यार जा ना जताई जो। गल की हुई आ, कुछ दस तो सही ना। जदों तुसी घर दे लई समान ले रहे सी उदों तुहानू मेरा चेता ना आया? ओ अच्छा अच्छा, तो जे बात है मेरी सरकार, तेनू कि मैं भुल सकदा जाने मेरी ए? इह तां मैं तेरे लई सरप्राइज रखिया सी। गुरमीत, हुण तां रब आपां नूं इक बच्चा दे देवे। तुसी फिक्र क्यों करदे हो, उहदे घर देर है हंधीर नहीं, हुण तां अपनी परमात्मा जल्दी सुनूंगा। मैं तेरे नाल एक गल करनी सी, जे कल आपां किसे डॉक्टर दी सलाह ले लईए तां? ओ तां ठीक है, पर की तू चिंता ना कर, मैं तेनू बहुत प्यार करदा, ते नाले जे अपने विच कोई कमी हुई तां आपां बच्चा गोद ले लवांगे। ओ तेरे बिना मैं जी नहीं सकदा, ओ तेरे तो बिना तां मैनू मौत भी नहीं आउणी। इंज ना कहो, मैनू तां तुहाडे ते रब तो भी ज़्यादा विश्वास है। गुरमीत जल्दी कर। बे पुत मिंद्रा, मैं तेरे नाल जरूरी गल करनी है, ते दो टुक्की निवेड़नी है बस। हां जी दसो बेबे जी। वे ऐस औत तो ता ना आस रख जवाक जल्ले दी, मेरा भी जी करदा पोते पोतियां खड़ौनू, ते कन खोल के सुन ला मेरी गल, मैं तेरा दूजा ब्याह करना ही करना है। ओ कोड़िए कदे ता रब तो डरिया कर, सियाने कहंदे है रब दे कहर तो ते सप दे जहर तो कोई नहीं बच सकदा। ओ सूबेदार, तू आपदा घोड़ा ना भजाया कर बारी बारी बिच। मिंद्रा तू दस। मिंद्र सिंगा, जो भी फैसला करना है पुत्रा सोच समझ के करी। असी शहर चले आ चंगे डॉक्टर दी सलाह लैन। बेबे फौजी सही कहंदा, तू एवें ना बोली जाया कर। ठीक है छोटे वीर, तुसी जाओ डॉक्टर दे। ना भाई तू बड़ा सियाणा, बेबे ने पूरी उम्र हड़ाई आ। ओ
ਰੱਬ ਦਾ ਵਾਸਤਾ ਸਾਨੂੰ ਜਾ ਲੈਂਦੇ ਹੋ ਡਾਕਟਰ ਕੋਲੇ ਬੇਬੇ ਆਪਣੇ ਪਿੰਡ ਨੰਬਰਦਾਰਾਂ ਦੇ 16 ਸਾਲਾਂ ਬਾਅਦ ਜਵਾਕ ਹੋਇਆ ਤੂੰ ਐਵੇਂ ਨਾ ਦੂਜਾ ਵਿਆਹ ਕਰੀ ਜਾਇਆ ਕਰ ਚੱਲ ਗੁਰਮੀਤ ਡਾਕਟਰ ਸਾਹਿਬ ਪੂਰੇ 5 ਸਾਲ ਹੋ ਗਏ ਸਾਡੇ ਵਿਆਹ ਨੂੰ ਪਰ ਔਲਾਦ ਨਹੀਂ ਹੁੰਦੀ ਕੋਈ ਗੱਲ ਨਹੀਂ ਆਪਾਂ ਤੁਹਾਡੇ ਦੋਵਾਂ ਮੀਆਂ ਬੀਬੀ ਦੇ ਟੈਸਟ ਕਰਵਾ ਲੈਂਦੇ ਹਾਂ ਇਸ ਤੋਂ ਪਤਾ ਲੱਗ ਜਾਏਗਾ ਕੀ ਬਿਮਾਰੀ ਆ ਸਟਾਫ ਦੀਪ ਤੁਸੀਂ ਲੜਕੇ ਦੇ ਟੈਸਟ ਕਰਵਾਓ ਮੈਡਮ ਤੁਸੀਂ ਮੈਡਮ ਦੇ ਟੈਸਟ ਕਰਵਾਓ ਉਸ ਤੋਂ ਬਾਅਦ ਸਾਰੀਆਂ ਰਿਪੋਰਟਸ ਮੈਨੂੰ ਦਿਖਾਓ ਯੈਸ ਸਰ ਸਰ ਮਹਿੰਦਰ ਸਿੰਘ ਅਤੇ ਗੁਰਮੀਤ ਕੌਰ ਦੀ ਰਿਪੋਰਟ ਠੀਕ ਹੈ ਸਟਾਫ ਬੇਟਾ ਮਹਿੰਦਰ ਸਿੰਘ ਅਤੇ ਗੁਰਮੀਤ ਕੌਰ ਦੀਆਂ ਰਿਪੋਰਟਸ ਆਈਆਂ ਨੇ ਉਹਨਾਂ ਨੂੰ ਬੁਲਾ ਕੇ ਲਿਆਓ ਯੈਸ ਸਰ ਮਹਿੰਦਰ ਸਿੰਘ ਜੀ ਤੁਹਾਡੀਆਂ ਅਤੇ ਗੁਰਮੀਤ ਕੌਰ ਦੀਆਂ ਰਿਪੋਰਟਸ ਆ ਗਈਆਂ ਹਨ ਜਿਸ ਵਿੱਚ ਗੁਰਮੀਤ ਕੌਰ ਨੂੰ ਕੋਈ ਨੁਕਸ ਨਹੀਂ ਆਇਆ ਪਰੰਤੂ ਮਹਿੰਦਰ ਸਿੰਘ ਜੀ ਤੁਹਾਡੇ ਆਪਣੇ ਸਪਰਮਸ ਨਿਲ ਹਨ ਹਾਂ ਵੀਰੇ ਜਾਏ ਡਾਕਟਰ ਦੇ ਕੀ ਕਹਿੰਦਾ ਡਾਕਟਰ ਪੁੱਤ ਤੁਸੀਂ ਐਵੇਂ ਗੁਰਮੀਤ ਮਗਰ ਪਏ ਰਹਿੰਦੇ ਸੀ ਕਮੀ ਗੁਰਮੀਤ ਚਣੀ ਮੇਰੇ ਚਾ ਹੁਣ ਕੋਈ ਆਸ ਨਹੀਂ ਰਹੀ ਕੋਈ ਨੀ ਪੁੱਤ ਐਵੇਂ ਨੀ ਜੀ ਹੌਲਾ ਕਰੀਦਾ ਹੁੰਦਾ ਉਹ ਡਾਕਟਰ ਕਿਹੜਾ ਰੱਬ ਹੈ ਉਹ ਨੰਬਰਦਾਰਾਂ ਦੇ 16 ਸਾਲਾਂ ਬਾਅਦ ਜਵਾਕ ਹੋਇਆ ਨਾਲੇ ਮੁੰਡਾ ਆਪਾਂ ਕਿਹੜਾ ਰੱਬ ਦੇ ਮਾਂ ਮਾਰੇ ਹੈ ਰੱਬ ਭਲੀ ਕਰੂ ਉਹ ਤਾਂ ਠੀਕ ਆ ਪਰ ਵੀਰੇ ਤੂੰ ਮਨ ਨਾ ਹੌਲਾ ਕਰ ਬੇਬੇ ਸਹੀ ਕਹਿੰਦੀ ਆ ਚੱਲ ਠੀਕ ਆ ਮੈਂ ਵਾਪਸ ਜਾਣ ਦੀ ਤਿਆਰੀ ਕਰਦਾ ਤੂੰ ਚਿੰਤਾ ਨਾ ਕਰ ਗੁਰਮੀਤ ਆਪਾਂ ਬੱਚਾ ਗੋਦ ਲੈ ਲਵਾਂਗੇ ਜਦੋਂ ਮੈਂ ਅਗਲੀ ਛੁੱਟੀ ਵਾਪਸ ਆਇਆ ਪਰ ਮੇਰਾ ਤੁਹਾਡੇ ਬਿਨਾਂ ਜੀ ਨਹੀਂ ਲੱਗਣਾ ਮੈਂ ਜਲਦੀ ਆਵਾਂਗਾ ਬੇਬੇ ਬਾਪੂ ਦਾ ਖਿਆਲ ਰੱਖੀ ਤੇ ਨਾਲੇ ਬੇਬੇ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ ਉਹਦਾ ਤਾਂ ਸੁਭਾਅ ਹੀ ਇਹੋ ਜਿਹਾ ਮੈਂ ਹਰ ਹਫ਼ਤੇ ਚਿੱਠੀ ਪਾਇਆ ਕਰੂੰਗਾ ਤੁਸੀਂ ਵੀ ਆਪਣਾ ਪੂਰਾ ਖਿਆਲ ਰੱਖਿਓ ਚੰਗਾ ਮੈਂ ਹੁਣ ਚੱਲਦਾ ਅੱਛਾ ਬਾਪੂ ਜੀ ਚੱਲਦਾ ਤੇਰੀ ਮਾਂ ਆ ਗਈ ਚੰਗਾ ਬੇਬੇ ਆਪਦਾ ਖਿਆਲ ਰੱਖੀ ਪੁੱਤ ਵੀਰੇ ਆਲੋ ਰੋਟੀ ਰਸਤੇ ਚ ਭੁੱਖ ਲੱਗੂਗੀ ਖਾ ਲਿਓ ਠੀਕ ਆ ਬਾਈ ਚੱਲਦਾ
ਚੱਲੀਏ ਪਾਲਿਆ। ਮਾਂ ਹੁਣ ਉਹ ਆਉਂਦੀ ਆ ਤੇ ਚੰਗੀ ਤਰ੍ਹਾਂ ਗੱਲ ਕਰ ਹੀ ਲਈ ਉਹਦੇ ਨਾਲ। ਕਰ ਹੀ ਲੈਣੀ ਹੈ। ਗੁਰਮੀਤ ਧੀਏ ਇੱਥੇ ਬੈਠ ਤੇਰੇ ਨਾਲ ਗੱਲ ਕਰਨੀ ਹੈ। ਦੇਖ ਗੁਰਮੀਤ ਪੁੱਤ, ਤੈਨੂੰ ਤਾਂ ਹੁਣ ਪਤਾ ਲੱਗ ਹੀ ਗਿਆ ਵੀ ਜਵਾਕ ਕਿਉਂ ਨਹੀਂ ਹੁੰਦਾ ਗਾ। ਭਾਬੀ ਮੈਨੂੰ ਪਤਾ ਤੂੰ ਮੇਰਾ ਕਹਿਣਾ ਨਹੀਂ ਮੋੜਨਾ, ਆਹ ਜਿਹੜੀ ਜਵਾਕ ਗੋਦ ਲੈਣ ਵਾਲੀ ਗੱਲ ਹੈ ਨਾ ਇਹ ਤੂੰ ਆਪਣੇ ਮਨ ਚੋਂ ਕੱਢ ਦੇ। ਤੇ ਫਿਰ ਹੋਰ ਭੈਣ ਜੀ ਆਪਾਂ ਕਰ ਵੀ ਕੀ ਸਕਦੇ ਹਾਂ? ਮੈਂ ਦੱਸਦੀ ਹਾਂ ਕੀ ਕਰਨਾ, ਭਰਾਵਾਂ ਭਰਾਵਾਂ 'ਚ ਕੀ ਫਰਕ ਹੁੰਦਾ ਹੈ, ਕੀ ਵੱਡਾ ਤੇ ਕੀ ਛੋਟਾ। ਤੂੰ ਸੋਚ, ਆਪਦਾ ਖੂਨ ਆਪਦਾ ਹੀ ਹੁੰਦਾ ਹੈ, ਨਾਲੇ ਗੁਰਮੀਤ ਤੂੰ ਆਪ ਸਿਆਣੀ ਹੈ ਤੇ ਨਾਲੇ ਮਹਿੰਦਰ ਦੀ ਇੱਜ਼ਤ ਦਾ ਸਵਾਲ ਹੈ। ਨਹੀਂ ਨਹੀਂ ਮਾਂ ਜੀ, ਇਹ ਨਹੀਂ ਮੈਂ ਕਰ ਸਕਦੀ। ਮਹਿੰਦਰ ਜੀ ਨਾਲ ਧੋਖਾ, ਇਹ ਤਾਂ ਮਾਂ ਜੀ ਮੈਂ ਸੁਪਨੇ 'ਚ ਵੀ ਨਹੀਂ ਸੋਚ ਸਕਦੀ। ਨਾ ਇਹ ਕਾਹਦਾ ਧੋਖਾ ਚੜੇ, ਤੂੰ ਤਾਂ ਇਹ ਚਾਹੁੰਦੀ ਹੈ ਵੀ ਸਾਡੀ ਪੀੜ੍ਹੀ ਅੱਗੇ ਨਾ ਤੁਰੇ। ਛੱਡ ਨਹੀਂ ਧੀਏ, ਇਹਨੇ ਆਪਣੇ ਘਰ ਦਾ ਵਾਧਾ ਨਹੀਂ ਹੋਣ ਦੇਣਾ। ਵੱਡੀ ਬਣੀ ਫਿਰਦੀ ਸਤੀ ਸਵਿਤਰੀ ਕੱਲ ਜੋਗਣ। ਉਹ ਦੁਸ਼ਟੋ ਦੁਸ਼ਟੋ, ਰੱਬ ਤੋਂ ਡਰੋ, ਕੋਈ ਇਹਦੀ ਹਾਲ ਲੈ ਕੇ ਬਹਿ ਜੂ, ਅੱਗੇ ਕਿਹੜਾ ਸੌਖੇ ਵਸਦੇ ਆ। ਤੂੰ ਚੁੱਪ ਕਰ, ਬੁੜੀਆਂ ਦੀਆਂ ਗੱਲਾਂ 'ਚ ਨਾ ਬੋਲਿਆ ਕਰ। ਬੇਬੇ ਆਹ ਗੱਲ ਕੀਤੀ ਹੈ ਤੂੰ 100,000 ਰੁਪਏ ਦੀ, ਕੋਈ ਨਾ ਬਾਕੀ ਤਾਂ ਮੈਂ ਆਪੇ ਸਾਂਭ ਲੂ। ਓ ਰੱਬਾ, ਕਿੱਥੇ ਇਹਨਾਂ ਬੁੱਚਣਾ 'ਚ ਗਊ ਸਿੱਟੀ ਆ ਵਿਚਾਰੀ।
ਲਾ ਬਈ ਕਰਮਿਆ। ਵਾਹ ਬਾਈ ਸਵਾਦ ਹੀ ਆ ਗਿਆ। ਉਹ ਅੰਦਰ ਚੀਰਦੀ ਜਾਂਦੀ ਹੈ ਮੇਰੇ ਸਾਲੇ ਦੀ। ਸਹੀ ਗੱਲ ਹੈ ਬਾਈ। ਹੋਰ ਸੁਣਾ ਕਰਮਿਆ ਕਿਵੇਂ ਹੈ? ਠੀਕ ਹੈ ਬਾਈ, ਤੂੰ ਦੱਸ। ਬਾਈ ਮੈਂ ਤਾਂ ਕਰਮਿਆ ਠੀਕ ਹੈ। ਬਾਈ ਇੱਕ ਤੈਨੂੰ ਗੱਲ ਕਹਿਣੀ ਸੀ, ਜੇ ਤੂੰ ਗੁੱਸਾ ਨਾ ਕਰੇ ਤਾਂ। ਤੇਰੀ ਕਿਹੜੀ ਗੱਲ ਦਾ ਗੁੱਸਾ ਕਹਿ ਲਿਆ? ਉਹ ਤੈਨੂੰ ਵੀ ਪਤਾ ਹੈ ਵੀ ਆਪਣੇ ਫੌਜੀ ਦੇ ਤਾਂ ਸੱਤੂ ਮੁੱਕੇ ਪਏ ਹੈ। ਹੁਣ ਤੂੰ ਫੌਜਣ ਦੇ ਪਾ ਡੋਰੀਆਂ ਤਾਂ ਘਰ ਦੀ ਕੰਧ ਘਰੇ ਡਿੱਗੀ ਠੀਕ ਰਹਿੰਦੀ ਹੈ। ਆਪਾਂ ਤਾਂ ਬਾਈ ਕਰੀ ਦੀ ਹੈ ਖਰੀ ਗੱਲ। ਸਹੀ ਗੱਲ ਹੈ ਬਾਈ, ਨਹੀਂ ਤਾਂ ਸਾਰਾ ਪਿੰਡ ਸੋਨੂੰ ਖੁਸਰਿਆਂ ਦਾ ਕਹੂਗਾ, ਖੁਸਰਿਆਂ ਦਾ। ਚੰਗਾ ਬਾਈ ਕਰਮਿਆ, ਮੈਂ ਚੱਲਦਾ। ਉਹ ਸਾਡੇ ਚੱਟੇ ਤਾਂ ਦਰਖਤ ਨਹੀਂ ਹਰੇ ਹੁੰਦੇ ਕਰਮਿਆ, ਉਹ ਤੂੰ ਤਾਂ ਚੀਜ਼ ਹੀ ਕੀ ਹੈ। ਆਪਦਾ ਖੂਨ ਆਪਦਾ ਹੀ ਹੁੰਦਾ ਹੈ। ਤੂੰ ਸਹੀ ਕਿਹਾ ਸੀ ਬੇਬੇ, ਆਪਦਾ ਖੂਨ ਆਪਦਾ ਹੀ ਹੁੰਦਾ। ਨਹੀਂ ਨਹੀਂ ਮਾਨ ਜੀ, ਇਹ ਨਹੀਂ ਮੈਂ ਕਰ ਸਕਦੀ। ਇਹ ਤਾਂ ਹੁਣ ਹੋਕੇ ਹੀ ਰਹੂ ਫੌਜਣੇ। ਨਹੀਂ ਤਾਂ ਸਾਰਾ ਪਿੰਡ ਸੋਨੂੰ ਖੁਸਰਿਆਂ ਦਾ ਕਹੂਗਾ, ਖੁਸਰਿਆਂ ਦਾ। ਆਪਦਾ ਖੂਨ ਆਪਦਾ ਹੀ ਹੁੰਦਾ ਹੈ। ਨਹੀਂ ਨਹੀਂ ਮਾਨ ਜੀ, ਇਹ ਨਹੀਂ ਮੈਂ ਕਰ ਸਕਦੀ। ਇਹ ਤਾਂ ਹੁਣ ਹੋਕੇ ਹੀ ਰਹੂ। ਜਵਾਕਾਂ ਦੀ ਖਾਤਰ ਤੂੰ ਥਾਂ ਥਾਂ ਮੱਥੇ ਰਗੜਦੀ ਫਿਰਦੀ ਹੈ। ਇੱਕ ਵਾਰੀ ਹਾਂ ਤਾਂ ਕਰ, ਜਵਾਕਾਂ ਦੀ ਤਾਂ ਮੈਂ ਲੈਣ ਲਾ ਦੂੰ। ਪਾਜੀ ਛੱਡੋ ਛੱਡੋ, ਇਹ ਤੁਸੀਂ ਕੀ ਕਰ ਰਹੇ ਹੋ, ਇਹ ਤੁਸੀਂ ਕੀ ਕਰ ਰਹੇ ਹੋ? ਪਾਜੀ ਛੱਡੋ। ਇਹ ਕੀ ਹੋ ਗਿਆ ਧੀਏ, ਕੀ ਹੋ ਗਿਆ? ਬਾਪੂ ਜੀ ਕਰਮਾ, ਬਾਪੂ ਜੀ ਕਰਮਾ। ਉਹ ਕੰਜਰਾ ਇਹ ਕੀ ਕੀਤਾ ਕਰਮਿਆ, ਉਹ ਮਰ ਜੇ ਤੂੰ ਕਾਜੇ, ਕੰਜਰਾ ਇਹ ਕੀ ਕੀਤਾ ਕਰਮਿਆ। ਆ ਵੀ ਨੰਗਿਆ ਕੌਣ ਆ, ਦਰਵਾਜ਼ਾ ਖੁੱਲ੍ਹਾ ਹੀ ਆ। ਸਤਿ ਸ੍ਰੀ ਅਕਾਲ ਬਾਪੂ ਜੀ। ਹੋਰ ਪਾਲੇ ਕੀ ਹਾਲ ਚਾਲ ਹੈ? ਠੀਕ ਹੈ ਠੀਕ ਹੈ ਬਾਪੂ। ਉਹ ਕਾਕੇ ਪੁੱਤ, ਪਾਣੀ ਲਿਆ ਪਾਲੇ ਵਾਸਤੇ? ਲਿਆ ਆ ਬਾਪੂ। ਹੋਰ ਠੀਕ ਹੈ, ਹੋਰ ਸਾਰੇ ਠੀਕ ਠਾਕ ਹੈ? ਠੀਕ ਹੈ ਜੀ। ਗੁਰਤੇਜ ਕਿੱਥੇ ਗਿਆ? ਪਿੰਡ ਚ ਗਿਆ ਕੰਮ ਆਉਂਦਾ। ਹਾਂ ਪਾਲਿਆ, ਕੈਮ ਆ ਸਿਹਤਾਂ? ਠੀਕ ਹੈ ਬਾਈ। ਓਏ ਆ ਵੀ ਪਾਲਿਆ, ਕਿਵੇਂ ਆਉਣੇ ਹੋਏ ਆ? ਉਹ ਘਰੇ ਸਾਰੇ ਸੁੱਖ ਸਾਂਦਾ? ਕਾਹਦੀ ਸੁੱਖ ਸਾਂ ਦਾ ਭਰਾਵਾ, ਗੱਲ ਤਾਂ ਦੱਸ ਪਾਲਿਆ। ਫੌਜੀ ਦੇ ਜਾਣ ਤੋਂ ਮਗਰੋਂ ਗੁਰਮੀਤ ਦੇ ਸਹੁਰੇ ਉਹਨੂੰ ਬਹੁਤ ਤੰਗ ਕਰਦੇ ਆ, ਜੀਣਾ ਦੁੱਭਰ ਕੀਤਾ ਵਿਚਾਰੀ ਦਾ। ਤੁਸੀਂ ਪੰਚਾਇਤ ਲੈ ਕੇ ਜਾਇਓ। ਚੰਗਾ ਬਾਈ ਮੈਂ ਚੱਲਦਾ, ਦੇਖਿਓ ਕਿਤੇ ਗਰੀਬ ਮਾਰ ਨਾ ਕਰ ਦਿਓ ਉਹਨਾਂ ਨੂੰ ਦੱਸ ਕੇ। ਤੂੰ ਚਾਹ ਪਾਣੀ ਪੀ ਪਾਲਿਆ, ਉਹਨਾਂ ਕੰਜਰਾਂ ਨੂੰ ਤਾਂ ਅਸੀਂ ਆਪੇ ਦੇਖ ਲਾਂਗੇ। ਉਹ ਖਰਜਾ ਵੱਡੇ ਭਾਈ, ਆਪਾਂ ਉਹਨਾਂ ਦੇ ਪ੍ਰਾਹੁਣੇ ਬਲਜੀਤ ਨੂੰ ਨਾਲ ਲੈ ਕੇ ਜਾਵਾਂਗੇ। ਉਹ ਠਹਿਰੋ ਪੁੱਤਰੋ, ਸਹਿਜ ਨਾਲ, ਆਪਾਂ ਕੁੜੀ ਵਾਲੇ ਆ। ਚੰਗਾ ਬਾਪੂ, ਮੈਂ ਸਰਪੰਚ ਕੋਲ ਜਾ ਕੇ ਆਉਣਾ, ਚੱਲ ਨਿਕਲਿਆ। ਸਹਿਜ ਨਾਲ।
चाचा चाचा बार बाई गुरतेज होरी आए आ पंचायत लैके नाल अपना प्रौणा बलजीत भी आ सुख होवे पंचायत ओ चाह पानी का प्रबंध करो सत श्री अकाल भाई बैठो सरपंच साहब बैठो भाई बैठो मासड़ जी असीं इत्थे बैठन नहीं आए गल करन आए आ इन्ना गुस्सा नहीं करीदा काका जी बैठो तुसीं गुस्सा करिए ना पुछो मासी जी नूं पुछो आपदी धी नूं जिन्हां ने साडी भैण नूं सूली ते टंगिया काका तू बैठ जा आराम ना आपां सहमत नाल गल करदे आ बह जा गुरतेज बह जा असीं गल करदे आ की है वे तू घंटे दा बुड़की जाने की आखता थोड़ी पटरानी नू मासी साफ नाल बोल असी ता पंचायत करके चुप बैठे हैं कुड़े बैठ जा एवें गल ना बधाओ काका तू भी आराम ना बैठ तमन नाल गल कर सरपंच साहब तुसी गल ते चानना ता पाओ भाई साहब गल आवां सानू ए तां लियाए आ ए कहिंदे बई साडी लड़की नू सस्ते ननान तंग करदियां कुटदियां मारदियां मेहने मार दिया बई ए बच्चा नहीं हुंदा बापू जी तुसी तां आप स्याणे आ बच्चे तां इक रब दी देण आ ते बंदे दे केड़ा वस दी गल आ ना केड़ा कंजर कहंदा वी असी उहनूं कुटदियां मारदियां उह तां एवें खेखण करदी रहिंदी आ खेखणा पिट्टी चुप करके बह जा मैथों कदे खड़कैती ना कराली तेरी आ जवान दा करके तेरा आपदा घर नहीं वसिया ओ भाई चुप कर जो कुड़ी वसाउण वाली गल करो वसाउण वाली गुरतेज सिंह एवें लोकां दियां चक्कां च नहीं आईदा नाले गुरमीत केड़ा सानू उपरी आ सही गल है भाई करमिया एक कीती है लख रुपये की गल चक ता चंगे भले का घर पट दिंदी है ओ जे नहीं कसूर ता सदो साडी भैन नू बैठो तुसी मैं लिया कुड़ी नू देखती है तेरे पिंडों पंचायत आई है कर दी इज तो हुण तेरे हाथ तुसी फिकर ना करो बापू जी चंगा धीए मैनू तेथों ये आस सी हाँ भाई कुड़िए तू ही दस की गल है तेन कुट दे मार दिया है कर दी इज तो हुण तेरे हाथ नहीं सरपंच साहब मेरे घर दे ने तो मैनू कदे भी कुछ नहीं किया मैं इस घरे बहुत खुश हाँ गुरमीत जे तेनू कुछ कहिंदे नहीं तेरे सट किवें लगी है नहीं वीरे ये तो कल रसोई विच काम कर दी दे कान सवज गई सी तू वीरे बाला फिक्र ना कर मैं इस घरे बिलकुल ठीक हाँ आ गया हुण इतवार चंगा भाई सत श्री अकाल भरावा तेरा घर भी हुण मैनूं वसदा नहीं लगता भाई तेरे सामने ही है देखा सरपंच इत्थों पता लगदा खानदानी धीआं पुत्तां सौरी ने सारी गल ते पर्दा पाता गल तेरी ठीक आ सोलां ने साचा सही गल है सरपंच तुसीं तां कुड़ी सड़ती खच्चां च इह तां बौले माड़े बंदे है मेरे चट्टे तां दरख्त हरे नहीं हुंदे सरपंचा ओ तू तां चीज ही की है रुकी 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 शामिया रुकी तेरे ना एक गल करनी सी डर ना मुखों बोल गल थोड़ी पर्दे वाली आ और जड़ी फौजी दी चिट्ठी आ तू घरे ना फड़ाया कर सीधी मैनू फड़ा जाया कर ਉਹਦੇ ਬਦਲੇ ਤੈਨੂੰ ਇੱਕ ਰੰਮ ਦੀ ਬੋਤਲ ਮਿਲਿਆ ਕਰੋ ਉਹ ਡਰ ਨਾ ਕਰ ਮਿਆ ਤੈਥੋਂ ਇੰਚ ਵੀ ਬਾਹਰ ਨਹੀਂ ਜਿਵੇਂ ਕਹੇਗਾ ਉਵੇਂ ਹੋਊ ਚੰਗਾ ਚੱਲਦਾ ਤੇਰੇ ਤੇ ਯਕੀਨ ਸੀ ਸ਼ਾਮਿਆ
ਕਿਵੇਂ ਆ ਬਾਈ? ਵਧੀਆ ਵਧੀਆ। ਹੋਰ ਬਈ ਕਰਮ ਸਿਆਂ ਠੀਕ ਆ? ਵਧੀਆ ਵਧੀਆ। ਆ ਲੈ ਚੰਗਾ ਫਿਰ ਚੱਲਦੇ ਆ। ਹੋਰ ਬਈ ਕਰਮਾ ਸਿਆਂ ਕੀ ਹਾਲ ਨੇ? ਠੀਕ ਹੈ ਠੀਕ ਹੈ, ਤੂੰ ਦੱਸ? ਠੀਕ ਠਾਕ। ਕਰਿਆ ਫਿਰ ਮੇਰਾ ਕੰਮ? ਜ਼ਰੂਰ ਤੇਰਾ ਕੰਮ ਭੁੱਲ ਸਕਦੇ ਆ। ਲਿਆ ਫਿਰ, ਸਾਡਾ ਕੰਮ ਯਾਦ ਹੈ? ਹਾਂ ਹਾਂ ਯਾਦ ਹੈ, ਤੁਹਾਡਾ ਕੰਮ ਕਦੇ ਭੁੱਲੇ ਆ? ਠੀਕ ਹੈ, ਮਿਲਦੇ ਆ ਫਿਰ। ਠੀਕ ਹੈ ਫਿਰ, ਚੱਲਦਾ ਮੈਂ। ਵੱਡਾ ਆਇਆ ਤੀਵੀਂ ਭਗਤ ਮੇਰੇ ਚੱਟੇ ਤਾਂ ਦਰਖਤ ਨਹੀਂ ਹਰੇ ਹੁੰਦੇ ਕਰਮਿਆ, ਉਹ ਤੂੰ ਤਾਂ ਚੀਜ਼ ਕੀ ਹੈ? ਲੱਗਦਾ ਮੇਰੀ ਗੱਲ ਤੇ ਗੌਰ ਕਰ ਹੀ ਲਈ ਕਰਮਿਆ। ਉਹ ਗੱਲ ਹੀ ਗੌਰ ਵਾਲੀ ਸੀ ਕਹਿ ਲਿਆ। ਬਾਪੂ ਜੀ ਆਪਣੇ ਫੌਜੀ ਦੀ ਚਿੱਠੀ ਆਈ ਆ। ਸੂਬੇਦਾਰਨੀਏ, ਹਾਂਜੀ, ਮੁੰਡੇ ਦੀ ਫੌਜ ਚੋਂ ਚਿੱਠੀ ਆਈ ਹੈ। ਪੜ੍ਹ ਕੇ ਸੁਣਾ ਪੁੱਤ। ਸਤਿਕਾਰਯੋਗ ਬਾਪੂ ਜੀ ਤੇ ਬੇਬੇ ਜੀ, ਪੈਰੀ ਪੈਣਾ ਪ੍ਰਵਾਨ ਹੋਵੇ ਜੀ। ਬਾਪੂ ਜੀ, ਅਸੀਂ ਅੱਜ ਕਾਰਗਿਲ ਵਿੱਚ ਪਹੁੰਚ ਗਏ ਹਾਂ। ਅੰਧਾ ਧੁੰਦ ਗੋਲੀਆਂ ਚੱਲ ਰਹੀਆਂ ਹਨ, ਹਰ ਵਕਤ ਮੌਤ ਸਿਰ ਤੇ ਮੰਡਰਾਉਂਦੀ ਹੈ, ਪਰ ਅਸੀਂ ਚੜ੍ਹਦੀ ਕਲਾ ਵਿੱਚ ਹਾਂ। ਦੇਸ਼ ਤੋਂ ਕੁਰਬਾਨ ਹੋਣ ਲਈ ਤਿਆਰ ਬਰਤਿਆਰ ਹਾਂ। ਸਾਡੇ ਹੌਸਲੇ ਬੁਲੰਦ ਹਨ। ਦੁਸ਼ਮਣਾਂ ਨੂੰ ਸਬਕ ਸਿਖਾ ਕੇ ਅਤੇ ਜਿੱਤ ਹਾਸਲ ਕਰਕੇ ਹੀ ਮੁੜਾਂਗੇ, ਤੁਸੀਂ ਫਿਕਰ ਨਾ ਕਰਿਓ। ਚੰਗਾ ਜੀ, ਹੁਣ ਚਿੱਠੀ ਬੰਦ ਕਰਨ ਦੀ ਆਗਿਆ ਦਿਓ। ਤੁਹਾਡਾ ਪੁੱਤਰ ਫੌਜੀ ਮਹਿੰਦਰ ਸਿੰਘ, ਭਾਰਤ ਮਾਤਾ ਦੀ ਜੈ। ਹੇ ਵਾਹਿਗੁਰੂ, ਮੇਰੇ ਪੁੱਤ ਦੀ ਰੱਖਿਆ ਕਰੋ। ਹੇ ਵਾਹਿਗੁਰੂ, ਮੇਰੇ ਪੁੱਤ ਦੀ ਰੱਖਿਆ ਕਰੋ। ਵਾਹਿਗੁਰੂ, ਮੇਰੇ ਪੁੱਤ ਦੀ ਰੱਖਿਆ ਕਰੋ। ਵਾਹਿਗੁਰੂ, ਮੇਰੇ ਪੁੱਤ ਦੀ ਰੱਖਿਆ ਕਰੋ। ਹੇ ਵਾਹਿਗੁਰੂ, ਮੇਰੇ ਪੁੱਤ ਦੀ ਰੱਖਿਆ ਕਰਨੀ। ਵਾਹਿਗੁਰੂ, ਮੇਰੇ ਪੁੱਤ ਦੀ ਰੱਖਿਆ ਕਰਨੀ। ਵਾਹਿਗੁਰੂ, ਵਾਹਿਗੁਰੂ। ਇਹ ਆਕਾਸ਼ਬਾਣੀ ਏ। ਹੁਣ ਤੁਸੀਂ ਲੱਕੀ ਸ਼ਰਮਾ ਕੋਲੋਂ ਸਮਾਚਾਰ ਸੁਣੋ। ਭਾਰਤ ਪਾਕ ਵਿਚਾਲੇ ਚੱਲ ਰਹੀ ਕਾਰਗਿਲ ਜੰਗ ਨੇ ਗੰਭੀਰ ਰੂਪ ਅਖਤਿਆਰ ਕਰ ਲਿਆ ਹੈ। ਅੱਜ ਸਵੇਰੇ ਟਾਈਗਰ ਹਿੱਲ ਤੇ ਕਾਬਜ ਪਾਕਿਸਤਾਨ ਫੌਜ ਅਤੇ ਦਹਿਸ਼ਤਗਰਦਾਂ ਨੇ ਭਾਰਤੀ ਚੌਂਕੀਆਂ ਨੂੰ ਨਿਸ਼ਾਨਾ ਬਣਾਇਆ, ਜਿਸ ਦਾ ਭਾਰਤੀ ਫੌਜ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਗਿਆ। ਭਾਰਤੀ ਫੌਜ ਬੋਫਰਸ ਤੋਪਾਂ ਨਾਲ ਜ਼ੋਰਦਾਰ ਗੋਲਾਬਾਰੀ ਕਰਦੀ ਹੋਈ ਅੱਗੇ ਵੱਧ ਰਹੀ ਹੈ। ਇਸ ਗਹਿਗੱਚ ਲੜਾਈ ਵਿੱਚ ਪਾਕਿਸਤਾਨੀ ਫੌਜ ਅਤੇ ਦਹਿਸ਼ਤਗਰਦਾਂ ਦਾ ਵੱਡੀ ਗਿਣਤੀ ਵਿੱਚ ਜਾਨੀ ਨੁਕਸਾਨ ਹੋਣ ਦੀਆਂ ਸੂਚਨਾਵਾਂ ਮਿਲ ਰਹੀਆਂ ਨੇ ਅਤੇ ਭਾਰਤੀ ਫੌਜ ਦੇ 4 ਜਵਾਨ ਸ਼ਹੀਦ ਹੋਣ ਅਤੇ 16 ਦੇ ਕਰੀਬ ਜ਼ਖਮੀ ਹੋਣ ਦੀ ਖ਼ਬਰ ਏ। ਇਸ ਸਿਲਸਿਲੇ ਵਿੱਚ ਭਾਰਤ ਦੇ ਰੱਖਿਆ ਮੰਤਰੀ ਜਾਰਜ ਫਰਨਾਂਡਿਸ ਨੇ ਭਾਰਤੀ ਫੌਜ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਦੁਸ਼ਮਣ ਚਾਹੇ ਉਚੇਰੀਆਂ ਚੋਟੀਆਂ ਤੇ ਕਾਬਜ ਹੋਣ ਦਾ ਲਾਹਾ ਲੈ ਰਿਹਾ ਹੈ, ਪਰ ਜਵਾਨਾਂ ਦੇ ਹੌਸਲੇ, ਰਣਨੀਤੀ ਅਤੇ ਜੋਸ਼ ਅੱਗੇ ਦੁਸ਼ਮਣ ਦੇ ਹੌਸਲੇ ਪਸਤ ਹੋ ਰਹੇ ਹਨ। ਰੱਖਿਆ ਮੰਤਰੀ ਨੇ ਅੱਗੇ ਬੋਲਦਿਆਂ ਕਿਹਾ ਕਿ ਭਾਰਤੀ ਫੌਜ ਪਾਕਿਸਤਾਨੀ ਫੌਜ ਦੇ ਨਾਪਾਕ ਇਰਾਦਿਆਂ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਵੇਗੀ। ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ ਭਾਈ, ਬੜੇ ਦਿਨਾਂ ਬਾਅਦ ਗੁਰੂ ਘਰ ਆਏ ਹੋ। ਕੁਛ ਨਹੀਂ ਬਾਬਾ ਜੀ, ਵਰਤ ਰੱਖੇ ਸੀ। ਕਿਹੜੇ ਕਰਮ ਕਾਂਡਾਂ 'ਚ ਪੈ ਗਏ ਹੋ ਭਾਈ ਬੀਬਾ ਜੀ? ਗੁਰੂ ਜੀ ਦੀ ਬਾਣੀ ਫਰਮਾਉਂਦੀ ਹੈ, ਹਰ ਕਾ ਸਿਮਰਨ ਛਾੜ ਕੈ ਅਹੋਈ ਰਾਖੈ ਨਾਰ, ਗਧ ਹੀ ਹੋਏ ਕੈ ਉਤਰੈ ਭਾਰ ਸਹੇ ਮਨ ਚਾਰ। ਭਾਵ ਜਿਹੜੀ ਇਸਤਰੀ ਗੁਰੂ ਦਾ ਸਿਮਰਨ ਛੱਡ ਕੇ, ਪ੍ਰਭੂ ਦਾ ਸਿਮਰਨ ਛੱਡ ਕੇ ਵਰਤ ਰੱਖਦੀ ਹੈ, ਅਗਲੇ ਜਨਮ ਵਿੱਚ ਗਧੀ ਦੀ ਜੂਨ ਵਿੱਚ ਪੈਂਦੀ ਹੈ ਤੇ ਚਾਰ ਚਾਰ ਮਨ ਭਾਰ ਢੋਂਦੀ ਹੈ। ਬਾਬਾ ਜੀ, ਮਨ ਤਾਂ ਕਿਤੇ ਖੜਾਉਣਾ ਹੀ ਹੈ। ਇਹਨਾਂ ਕਰਮ ਕਾਂਡਾਂ ਨਾਲ ਸਿਰਫ ਮਨ ਖੜਦਾ ਬੀਬਾ ਜੀ, ਪ੍ਰਾਪਤੀ ਕੋਈ ਨਹੀਂ ਹੁੰਦੀ। ਤੁਸੀਂ ਤੇ ਪੜ੍ਹੇ ਲਿਖੇ ਤੇ ਸਿਆਣੇ ਹੋ। ਠੀਕ ਹੈ ਬਾਬਾ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿ ਸ੍ਰੀ ਅਕਾਲ ਸੂਬੇਦਾਰ ਸਾਹਿਬ ਜੀ। ਸਤਿ ਸ੍ਰੀ ਅਕਾਲ ਕਾਕਾ, ਸਤਿ ਸ੍ਰੀ ਅਕਾਲ। ਤੁਹਾਡੀ ਤਾਰ ਆਈ ਹੈ ਜੀ। ਤਾਰ? ਪੜ੍ਹ ਕੇ ਦੱਸਣਾ। ਬੜੀ ਅਫਸੋਸ ਦੀ ਗੱਲ ਆ ਸੂਬੇਦਾਰ ਜੀ, ਤੁਹਾਡਾ ਪੁੱਤਰ ਮਹਿੰਦਰ ਸਿੰਘ ਫੌਜੀ ਦੁਸ਼ਮਣਾਂ ਨਾਲ ਲੜਦੇ ਹੋਏ ਸ਼ਹੀਦ ਹੋ ਗਿਆ।